श्री अकाल वन न्यूज़ देख रहे देश ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਲਈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਪਹਿਲੀ ਵਾਰ ਅਮਰੀਕੀ ਕਾਂਗਰਸ ਵਿੱਚ ਸਾਂਝੇ ਇਜਲਾਸ ਨੂੰ ਕੀਤਾ ਸੰਬੋਧਨ। ਰਾਸ਼ਟਰਪਤੀ ਜੋ ਬਾਈਡਨ ਨੇ ਕੀਤਾ ਦਾਅਵਾ, ਕਿਹਾ ਅਮਰੀਕਾ ਕੋਲ ਨਹੀਂ ਹਾਰ ਮੰਨਣ ਦਾ ਕੋਈ ਆਪਸ਼ਨ। ਹੁਣ ਅਮਰੀਕੀਆਂ ਨੂੰ ਬਿਨਾਂ ਮਾਸਕ ਬਾਹਰ ਘੁੰਮਣ ਦੀ ਮਿਲੀ ਇਜਾਜ਼ਤ। ਕੁਝ ਸਥਿਤੀਆਂ ਨੂੰ ਛੱਡ ਕੇ ਮਾਸਕ ਲਾਏ ਬਿਨਾਂ ਬਾਹਰ ਜਾ ਸਕਦੇ ਨੇ ਲੋਕ। ਸੀਡੀਸੀ ਵੱਲੋਂ ਨਵੇਂ ਦਿਸ਼ਾ ਨਿਰਦੇਸ਼ ਜਾਰੀ। ਇੰਡੀਆਨਾ ਪੁਲਿਸ ਗੋਲੀਬਾਰੀ ਦੀ ਘਟਨਾ ਵਿੱਚ ਮਾਰੇ ਗਏ ਲੋਕਾਂ ਨੂੰ ਕੀਤਾ ਯਾਦ। ਕੈਲੀਫੋਰਨੀਆ ਦੇ ਐਲਕ ਗਰੋਵ ਸ਼ਹਿਰ ਵਿੱਚ ਇੱਕ ਕੈਂਡਲ ਲਾਈਟ ਵਿਜ਼ਲ ਦਾ ਆਯੋਜਨ। ਕੋਰੋਨਾ ਨਾਲ ਨਜਿੱਠਣ ਲਈ ਵੱਖ-ਵੱਖ ਮੁਲਕਾਂ ਵੱਲੋਂ ਭਾਰਤ ਦੀ ਮਦਦ। ਅਮਰੀਕਾ ਨੇ ਭਾਰਤ ਨੂੰ ਰੈਮਡੇਸਿਵਰ ਅਤੇ ਹੋਰ ਦਵਾਈਆਂ ਸਮੇਤ ਲੋੜੀਂਦੀ ਮਸ਼ੀਨਰੀ ਭੇਜੀ। ਨਿਊਜ਼ੀਲੈਂਡ ਵੱਲੋਂ ਵੀ ਭਾਰਤ ਦੀ ਕੋਰੋਨਾ ਵਿਰੁੱਧ ਜੰਗ ਲਈ $1 ਮਿਲੀਅਨ ਦੀ ਸਹਾਇਤਾ। ਨੋਵਾ ਸਕੋਸ਼ੀਆ ਅੰਦਰ ਨਿਰੰਤਰ ਕੋਵਿਡ-19 ਦੇ ਵੱਧਦੇ ਕੇਸਾਂ ਵਿੱਚ ਪ੍ਰੋਵਿੰਸ ਅੰਦਰ 12 ਮਈ ਤੱਕ ਲਗਾਇਆ ਗਿਆ ਲਾਕਡਾਊਨ। ਪਾਬੰਦੀਆਂ ਤਹਿਤ ਪਬਲਿਕ ਗੈਦਰਿੰਗ ਅਤੇ ਗੈਰ ਜ਼ਰੂਰੀ ਸੇਵਾਵਾਂ ਤੇ ਰਹੇਗੀ ਰੋਕ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਾਂਗਰਸ ਨੂੰ ਦਿੱਤੇ ਆਪਣੇ ਪਹਿਲੇ ਸੰਯੁਕਤ ਸੰਬੋਧਨ ਵਿੱਚ ਕਿਹਾ ਕਿ ਅਮਰੀਕਾ ਫਿਰ ਤਰੱਕੀ ਦੇ ਰਾਹ ਤੇ ਹੈ। ਬਾਈਡਨ ਨੇ ਕਿਹਾ ਕਿ ਅਸੀਂ ਦੁਬਾਰਾ ਕੰਮ ਕਰ ਰਹੇ ਹਾਂ, ਦੁਬਾਰਾ ਸੁਪਨੇ ਲੈ ਰਹੇ ਹਾਂ, ਦੁਬਾਰਾ ਨਵੀਆਂ ਚੀਜ਼ਾਂ ਲਾ ਰਹੇ ਹਾਂ, ਦੁਬਾਰਾ ਦੁਨੀਆ ਦੀ ਅਗਵਾਈ ਕਰ ਰਹੇ ਹਾਂ। ਅਸੀਂ ਇੱਕ ਦੂਜੇ ਤੇ ਦੁਨੀਆ ਨੂੰ ਦਿਖਾਇਆ ਹੈ ਕਿ ਅਮਰੀਕਾ 'ਚ ਹਾਰ ਮੰਨਣ ਦਾ ਕੋਈ ਵਿਕਲਪ ਨਹੀਂ। ਇਸ ਦੇ ਨਾਲ ਹੀ ਬਾਈਡਨ ਨੇ ਆਰਥਿਕਤਾ ਬਾਰੇ ਕਿਹਾ ਕਿ ਅਮਰੀਕਾ ਨੂੰ ਮੁੜ ਵਾਪਸੀ ਲਈ ਹੋਰ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਅਸੀਂ ਬਿਹਤਰ ਢੰਗ ਨਾਲ ਵਾਪਸ ਆਵਾਂਗੇ। ਉਹਨਾਂ ਨੇ ਅਮਰੀਕਾ ਦੇ ਲੋਕਾਂ ਨੂੰ ਕੋਵਿਡ ਵਿਰੋਧੀ ਟੀਕਾ ਲਵਾਉਣ ਦੀ ਵੀ ਅਪੀਲ ਕੀਤੀ ਹੈ। ਇਹ ਤਾਂ ਦੱਸ ਦਈਏ ਕਿ ਅਮਰੀਕਾ ਵਿੱਚ ਪ੍ਰਤੀਨਿਧੀ ਸਭਾ ਦੇ ਸਪੀਕਰ ਨੈਂਸੀ ਪੈਲੋਸੀ ਨੇ ਬਾਈਡਨ ਨੂੰ ਬੁਲਾਇਆ ਸੀ। ਰਾਸ਼ਟਰਪਤੀ ਜੋ ਬਾਈਡਨ ਨੇ ਪਹਿਲੀ ਵਾਰ ਕਾਂਗਰਸ ਵਿੱਚ ਸਾਂਝੇ ਇਜਲਾਸ ਨੂੰ ਸੰਬੋਧਨ ਕੀਤਾ। ਇਸ ਮੌਕੇ ਅਮਰੀਕਾ ਵਿੱਚ ਪ੍ਰਤੀਨਿਧੀ ਸਭਾ ਦੇ ਸਪੀਕਰ ਨੈਂਸੀ ਪੈਲੋਸੀ ਦੇ ਨਾਲ ਉਪ ਰਾਸ਼ਟਰਪਤੀ ਕਮਲਾ ਹੈਰਿਸ ਵੀ ਮੌਜੂਦ ਰਹੇ। Members of the United States Congress and the Cabinet, distinguished guests, my fellow Americans, while the setting tonight is familiar, this gathering is just a little bit different. A reminder of the extraordinary times we're in. Throughout our history, presidents have come to this chamber to speak to Congress, to the nation, and to the world, to declare war, to celebrate peace, to announce new plans and possibilities. Tonight, I come to talk about crisis and opportunity, about rebuilding the nation, revitalizing our democracy, and winning the future for America. I stand here tonight one day shy of the 100th day of my administration. 100 days since I took the oath of office and lifted my hand off our family Bible and inherited a nation we all did that was in crisis. ਅਮਰੀਕਾ ਦੇ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੂਰੀ ਤਰ੍ਹਾਂ ਟੀਕਾਕਰਨ ਕਰਵਾ ਚੁੱਕੇ ਅਮਰੀਕੀਆਂ ਨੂੰ ਹੁਣ ਅਜਨਬੀਆਂ ਦੀ ਵੱਡੀ ਭੀੜ ਛੱਡ ਕੇ ਹੋਰ ਕਿਤੇ ਮਾਸਕ ਪਾਉਣ ਦੀ ਲੋੜ ਨਹੀਂ ਹੈ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੇ ਟੀਕਾ ਨਹੀਂ ਲਗਵਾਇਆ ਉਹ ਵੀ ਕੁਝ ਸਥਿਤੀਆਂ ਨੂੰ ਛੱਡ ਕੇ ਮਾਸਕ ਲਾਏ ਬਿਨਾਂ ਬਾਹਰ ਜਾ ਸਕਦੇ ਨੇ। ਸੀਡੀਸੀ ਨੇ ਕੋਰੋਨਾ ਮਹਾਮਾਰੀ ਨਾਲ ਆਮ ਜਨਜੀਵਨ ਲਈ ਉਪਾਅ ਤਹਿਤ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਸੀਡੀਸੀ ਦੇ ਇਸ ਰੁਖ ਵਿੱਚ ਬਦਲਾਅ ਉਸ ਵੇਲੇ ਆਇਆ ਜਦੋਂ ਅਮਰੀਕਾ ਵਿੱਚ ਅੱਧ ਤੋਂ ਵਧੇਰੇ ਬਾਲਗਾਂ ਨੂੰ ਕੋਰੋਨਾ ਵਾਇਰਸ ਟੀਕੇ ਦੀ ਘੱਟੋ-ਘੱਟ ਇੱਕ ਡੋਜ਼ ਲੱਗ ਚੁੱਕੀ ਹੈ ਤੇ 1/3 ਤੋਂ ਵਧੇਰੇ ਪੂਰੀ ਤਰ੍ਹਾਂ ਨਾਲ ਟੀਕਾਕਰਨ ਕਰਵਾ ਚੁੱਕੇ ਨੇ। ਇਹ ਦੱਸ ਦਈਏ ਕਿ ਕੋਰੋਨਾ ਮਹਾਮਾਰੀ ਕਾਰਨ ਅਮਰੀਕਾ ਵਿੱਚ 5,70,000 ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਅਜੇ ਵਿੱਚ ਸੀਡੀਸੀ ਵੱਲੋਂ ਜਾਰੀ ਕੀਤੇ ਨਵੇਂ ਦਿਸ਼ਾ ਨਿਰਦੇਸ਼ ਇਸ ਗੱਲ ਵੱਲ ਸੰਕੇਤ ਕਰਦੇ ਨੇ ਕਿ ਕੋਰੋਨਾ ਮਹਾਮਾਰੀ ਨਾਲ ਇੱਕ ਲੰਮੀ ਜੰਗ ਤੋਂ ਬਾਅਦ ਅਮਰੀਕਾ ਵਿੱਚ ਆਮ ਜਨਜੀਵਨ ਮੁੜ ਪਟੜੀ ਤੇ ਆ ਰਿਹਾ ਹੈ ਅਤੇ ਹਾਲਾਤ ਆਮ ਵਾਂਗ ਹੁੰਦੇ ਦਿਸ ਰਹੇ ਨੇ, ਜੋ ਕਿ ਅਮਰੀਕੀ ਵਾਸੀਆਂ ਲਈ ਇੱਕ ਵੱਡੀ ਰਾਹਤ ਭਰੀ ਖਬਰ ਹੈ। ਬੀਤੇ ਦਿਨੀ ਇੰਡੀਆਨਾ ਪੁਲਿਸ ਸੂਬੇ ਵਿੱਚ ਵਾਪਰੀ ਗੋਲੀਬਾਰੀ ਦੀ ਘਟਨਾ ਵਿੱਚ ਮਾਰੇ ਗਏ 8 ਲੋਕਾਂ ਦੀ ਯਾਦ ਵਿੱਚ ਅਮਰੀਕਾ ਦੇ ਸੂਬੇ ਕੈਲੀਫੋਰਨੀਆ ਦੇ ਐਲਕ ਗਰੋਵ ਸ਼ਹਿਰ ਵਿੱਚ ਇੱਕ ਕੈਂਡਲ ਲਾਈਟ ਵਿਜ਼ਲ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਆਣ ਕੇ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ। ਇਸ ਗੋਲੀਬਾਰੀ ਵਿੱਚ ਮਾਰੇ ਗਏ 8 ਲੋਕਾਂ ਵਿੱਚ 4 ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਸ਼ਾਮਿਲ ਸਨ, ਜਿਨ੍ਹਾਂ ਵਿੱਚ 66 ਸਾਲਾ ਅਮਰਜੀਤ ਕੌਰ ਜੋਹਲ, 50 ਸਾਲਾ ਜਸਵਿੰਦਰ ਕੌਰ, 68 ਸਾਲਾ ਜਸਵਿੰਦਰ ਸਿੰਘ ਅਤੇ 48 ਸਾਲਾ ਅਮਰਜੀਤ ਕੌਰ ਸੇਖੋ ਸ਼ਾਮਿਲ ਸਨ। ਸਿੰਘ ਐਂਡ ਕੌਰ ਪਾਰਕ ਐਲਕ ਗਰੋਵ ਵਿੱਚ ਹੋਏ ਇਸ ਸਮਾਗਮ ਵਿੱਚ ਬੋਲਦਿਆਂ ਸਿਟੀ ਦੀ ਮੇਅਰ ਬੌਬੀ ਸਿੰਘ ਐਲਨ ਨੇ ਕਿਹਾ ਕਿ ਸਾਡੇ ਭਾਈਚਾਰੇ ਲਈ ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ। ਉਹਨਾਂ ਕਿਹਾ ਕਿ ਸਾਨੂੰ ਆਪਣੀ ਪਛਾਣ ਬਣਾਉਣ ਲਈ ਅਮਰੀਕੀ ਵਿਵਸਥਾ ਵਿੱਚ ਸ਼ਾਮਿਲ ਹੋਣ ਦੀ ਸਖਤ ਲੋੜ ਹੈ। ਇਸ ਸਮਾਗਮ ਵਿੱਚ ਸਿੱਖ ਭਾਈਚਾਰੇ ਤੋਂ ਇਲਾਵਾ ਏਸ਼ੀਅਨ, ਗੋਰੇ, ਕਾਲੇ, ਮੈਕਸੀਕਨ ਆਦਿ ਭਾਈਚਾਰੇ ਨੇ ਵੀ ਹਿੱਸਾ ਲਿਆ। ਆਏ ਲੋਕਾਂ ਵੱਲੋਂ ਦਿਨ ਢਲਦਿਆਂ ਮੋਮਬੱਤੀਆਂ ਜਗਾ ਕੇ ਮ੍ਰਿਤਕਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਹ ਖਾਸ ਹੈ ਕਿ ਇੰਡੀਆ ਪੁਲਿਸ ਵਿੱਚ
ਮਾਰੇ ਗਏ ਮ੍ਰਿਤਕਾਂ ਦੀ ਯਾਦ ਵਿੱਚ ਅਮਰੀਕਾ ਭਰ ਵਿੱਚ ਵੱਖ-ਵੱਖ ਥਾਵਾਂ ਤੇ ਕੈਂਡਲ ਲਾਈਟ ਵਿਜ਼ਲ ਦਾ ਆਯੋਜਨ ਕਰਕੇ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਗੁਰਦੁਆਰਾ ਰਿਵਰ ਸਾਈਡ ਵਿਖੇ ਵੀ ਪੀੜਤਾਂ ਦੀ ਯਾਦ ਵਿੱਚ ਮੋਮਬੱਤੀਆਂ ਜਗਾ ਕੇ ਲੋਕਾਂ ਨੂੰ ਯਾਦ ਕੀਤਾ ਗਿਆ ਤੇ ਇਸ ਦੁੱਖ ਤੇ ਸੰਤਾਪ ਦੀ ਘੜੀ ਵਿੱਚ ਪੀੜਿਤ ਪਰਿਵਾਰਾਂ ਨਾਲ ਹਮਦਰਦੀ ਜਤਾਈ ਜਾ ਰਹੀ ਹੈ ਤੇ ਅਜਿਹੀ ਨਸਲੀ ਅਤੇ ਹਿੰਸਕ ਘਟਨਾਵਾਂ ਖਿਲਾਫ ਇਕਜੁੱਟਤਾ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ। ਦੁਨੀਆ ਦੇ ਕਈ ਦੇਸ਼ਾਂ ਨੇ ਕੋਰੋਨਾ ਵਾਇਰਸ ਦਾ ਸਾਹਮਣਾ ਕਰ ਰਹੇ ਭਾਰਤ ਨੂੰ ਜੀਵਨ ਬਚਾਉਣ ਵਾਲੀਆਂ ਦਵਾਈਆਂ, ਆਕਸੀਜਨ ਸਿਲੰਡਰਾਂ ਅਤੇ ਹੋਰ ਮਸ਼ੀਨਾਂ ਉਪਕਰਨਾਂ ਦੀ ਮਦਦ ਭੇਜੀ ਹੈ। ਭਾਰਤ ਕੋਵਿਡ-19 ਮਹਾਮਾਰੀ ਦੀ ਦੂਜੀ ਲਹਿਰ ਦਾ ਸਾਹਮਣਾ ਕਰ ਰਿਹਾ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਰੋਜ਼ਾਨਾ ਇਨਫੈਕਸ਼ਨ ਦੇ 3 ਲੱਖ ਤੋਂ ਵਧੇਰੇ ਮਾਮਲੇ ਆ ਰਹੇ ਨੇ ਅਤੇ ਕਈ ਸ਼ਹਿਰਾਂ ਵਿੱਚ ਮੈਡੀਕਲ ਆਕਸੀਜਨ ਅਤੇ ਬੈੱਡ ਦੀ ਕਿੱਲਤ ਪੈਦਾ ਹੋ ਗਈ ਹੈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਅਸੀਂ ਮਦਦ ਦੀ ਪੂਰੀ ਸਪਲਾਈ ਤੁਰੰਤ ਭੇਜ ਰਹੇ ਹਾਂ ਜਿਸ ਦੀ ਉਹਨਾਂ ਨੂੰ ਲੋੜ ਹੈ। ਇਹਨਾਂ ਵਿੱਚ ਰੈਮਡੇਸਿਵਿਰ ਅਤੇ ਹੋਰ ਦਵਾਈਆਂ ਸ਼ਾਮਿਲ ਨੇ। ਜੋ ਬਾਈਡਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਸੋਮਵਾਰ ਨੂੰ ਵਿਸਤਾਰ ਨਾਲ ਚਰਚਾ ਕੀਤੀ ਸੀ ਅਤੇ ਇਸ ਘਾਤਕ ਬਿਮਾਰੀ ਵਿਰੁੱਧ ਭਾਰਤ ਦੀ ਲੜਾਈ ਵਿੱਚ ਦੇਸ਼ ਦੇ ਪ੍ਰਤੀ ਏਕਤਾ ਪ੍ਰਦਰਸ਼ਿਤ ਕੀਤੀ ਸੀ। ਉਧਰ ਬ੍ਰਿਟੇਨ ਨੇ ਪੁਸ਼ਟੀ ਕੀਤੀ ਹੈ ਕਿ ਮਹੱਤਵਪੂਰਨ ਮੈਡੀਕਲ ਉਪਕਰਨਾਂ ਦੀ ਪਹਿਲੀ ਖੇਪ ਤੋਂ ਬਾਅਦ ਬੁੱਧਵਾਰ ਅਤੇ ਵੀਰਵਾਰ ਤੱਕ 400 ਆਕਸੀਜਨ ਕਨਸੈਂਟਰੇਟਰ ਭਾਰਤ ਭੇਜੇ ਜਾਣਗੇ। ਭਾਰਤ ਇਸ ਵੇਲੇ ਕੋਰੋਨਾ ਦੀ ਮਹਾਮਾਰੀ ਦਾ ਬੁਰੀ ਤਰ੍ਹਾਂ ਸ਼ਿਕਾਰ ਹੋ ਗਿਆ ਹੈ। ਇੱਕ ਦਿਨ ਵਿੱਚ ਪੌਣੇ 4 ਲੱਖ ਦੇ ਕਰੀਬ ਨਵੇਂ ਕੋਰੋਨਾ ਮਰੀਜ਼ ਇਸ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ। ਵੱਖ-ਵੱਖ ਦੇਸ਼ਾਂ ਤੋਂ ਇਲਾਵਾ ਨਿਊਜ਼ੀਲੈਂਡ ਨੇ ਵੀ ਭਾਰਤ ਦੇ ਨਾਲ ਸਿਹਤਮੰਦ ਦੋਸਤੀ ਦਾ ਇਜ਼ਹਾਰ ਕਰਦਿਆਂ ਆਪਣਾ ਕਿਸੇ ਵੇਲੇ ਸਿਰਜਿਆ ਹੋਇਆ ਇਤਿਹਾਸ ਦੁਹਰਾਉਂਦਿਆਂ $1 ਮਿਲੀਅਨ ਦੀ ਰਾਸ਼ੀ ਰੈੱਡ ਕਰਾਸ ਸੁਸਾਇਟੀ ਦੇ ਰਾਹੀਂ ਭਾਰਤ ਦੇ ਵਿੱਚ ਕੋਰੋਨਾ ਦੇ ਨਾਲ ਲੜਨ ਲਈ ਸਹਾਇਤਾ ਵਜੋਂ ਦੇਣ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਭਾਰਤ ਤੋਂ ਪ੍ਰਾਪਤ ਖਬਰਾਂ ਅਤੇ ਤਸਵੀਰਾਂ ਕਿਸੇ ਬਰਬਾਦੀ ਤੋਂ ਘੱਟ ਨਹੀਂ ਨੇ। ਨਿਊਜ਼ੀਲੈਂਡ ਭਾਰਤ ਦੇ ਮੁਕਾਬਲੇ ਬਹੁਤ ਛੋਟਾ ਦੇਸ਼ ਹੈ ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਸੀ ਏਕਤਾ ਅਤੇ ਹਮਦਰਦੀ ਨਾ ਦਿਖਾ ਸਕੀਏ। ਇਸ ਕਰਕੇ ਨਿਊਜ਼ੀਲੈਂਡ ਇੰਟਰਨੈਸ਼ਨਲ ਫੈਡਰੇਸ਼ਨ ਆਫ ਦੀ ਰੈੱਡ ਕਰਾਸ ਨੂੰ $1 ਮਿਲੀਅਨ ਦੀ ਸਹਾਇਤਾ ਰਾਸ਼ੀ ਪੇਸ਼ ਕਰਦਾ ਹੈ। ਇਹ ਫੈਡਰੇਸ਼ਨ ਇੰਡੀਅਨ ਰੈੱਡ ਕਰਾਸ ਦੇ ਨਾਲ ਕੰਮ ਕਰਕੇ ਉੱਥੇ ਆਕਸੀਜਨ, ਕਨਸੈਂਟਰੇਟਰ ਅਤੇ ਹੋਰ ਡਾਕਟਰੀ ਸਮਾਨ ਮੁਹੱਈਆ ਕਰ ਰਹੀ ਹੈ। ਇਹ ਫੈਡਰੇਸ਼ਨ ਐਮਰਜੈਂਸੀ ਸੇਵਾਵਾਂ, ਖੂਨ ਸੇਵਾਵਾਂ ਅਤੇ PPE ਕਿਟਾਂ ਦਾ ਵੀ ਪ੍ਰਬੰਧ ਕਰ ਰਹੀ ਹੈ। ਅਸੀਂ ਸਾਰੀ ਅਵਸਥਾ ਉੱਤੇ ਨਜ਼ਰ ਰੱਖ ਰਹੇ ਹਾਂ ਅਤੇ ਸਹਾਇਤਾ ਵਾਸਤੇ ਨਾਲ ਖੜੇ ਹਾਂ। ਅਸੀਂ ਉਹਨਾਂ ਚਿਰ ਸੁਰੱਖਿਅਤ ਨਹੀਂ ਜਿੰਨਾ ਚਿਰ ਅਸੀਂ ਸਾਰੇ ਸੁਰੱਖਿਅਤ ਨਹੀਂ। ਉਧਰ ਬ੍ਰਾਜ਼ੀਲ ਵਿੱਚ ਕੋਵਿਡ-19 ਦਾ ਕਹਿਰ ਜਾਰੀ ਹੈ। ਇੱਥੇ ਪਿਛਲੇ 24 ਘੰਟਿਆਂ ਵਿੱਚ ਗਲੋਬਲ ਮਹਾਮਾਰੀ ਕੋਰੋਨਾ ਵਾਇਰਸ ਤੋਂ ਪੀੜਤ 79,726 ਨਵੇਂ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਨਾਲ ਪੀੜਤਾਂ ਦੀ ਗਿਣਤੀ ਵੱਧ ਕੇ 1,45,21,299 ਤੱਕ ਪਹੁੰਚ ਗਈ ਹੈ। ਰਾਸ਼ਟਰੀ ਸਿਹਤ ਮੰਤਰਾਲੇ ਨੇ ਇਹ ਜਾਣਕਾਰੀ ਦਿੱਤੀ ਹੈ। ਮੰਤਰਾਲੇ ਦੇ ਮੁਤਾਬਿਕ ਇਸ ਮਿਆਦ ਵਿੱਚ ਮਹਾਮਾਰੀ ਦੇ ਇਨਫੈਕਸ਼ਨ ਤੋਂ 3163 ਹੋਰ ਲੋਕਾਂ ਦੀ ਮੌਤ ਦੇ ਨਾਲ ਹੀ ਮ੍ਰਿਤਕਾਂ ਦਾ ਅੰਕੜਾ 3,98,165 ਤੇ ਪਹੁੰਚ ਗਿਆ। ਦੇਸ਼ ਵਿੱਚ ਜਦੋਂ ਤੋਂ ਕੋਰੋਨਾ ਮਹਾਮਾਰੀ ਦਾ ਪ੍ਰਕੋਪ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ 1.30 ਕਰੋੜ ਤੋਂ ਵੱਧ ਲੋਕ ਇਸ ਨੂੰ ਹਰਾ ਚੁੱਕੇ ਨੇ। ਤੇ ਗੱਲ ਕਰੀਏ ਕੈਨੇਡਾ ਦੀ ਤਾਂ ਬਰੈਂਪਟਨ ਵੈਸਟ ਤੋਂ MPP ਗੁਰਰਤਨ ਸਿੰਘ ਨੇ ਦੋਸ਼ ਲਗਾਇਆ ਕਿ ਕੰਜ਼ਰਵੇਟਿਵ ਸਰਕਾਰ ਵੱਲੋਂ ਬਰੈਂਪਟਨ ਨੂੰ ਲੋੜੀਂਦੀ ਮਦਦ ਮੁਹੱਈਆ ਨਹੀਂ ਕਰਾਈ ਗਈ। ਸ਼ਹਿਰ ਦੀ ਪੋਜ਼ਿਟਿਵ ਦਰ 22% ਹੈ ਅਤੇ ਵੈਕਸੀਨੇਸ਼ਨ ਲਈ ਵੀ ਗੰਭੀਰਤਾ ਨਜ਼ਰ ਨਹੀਂ ਆਈ। ਉਧਰ ਸਿਹਤ ਮੰਤਰੀ ਕ੍ਰਿਸਟੀਨ ਇਲੀਅਟ ਵੱਲੋਂ ਇਨ੍ਹਾਂ ਦੋਸ਼ਾਂ ਨਾਲ ਅਸਹਿਮਤੀ ਪ੍ਰਗਟਾਈ ਗਈ ਹੈ। ਉਨ੍ਹਾਂ ਦਾਅਵਾ ਕੀਤਾ ਹੈ ਕਿ ਸਰਕਾਰ ਨੇ ਜ਼ਰੂਰਤ ਮੁਤਾਬਿਕ ਪੀਲ ਦੀ ਮਦਦ ਕੀਤੀ ਹੈ ਅਤੇ 4,32,000 ਡੋਜ਼ਾਂ ਪੀਲ ਨੂੰ ਦਿੱਤੀਆਂ ਗਈਆਂ ਨੇ ਜੋ ਕਿ ਕੈਪੈਸਿਟੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਨੇ। COVID-19 is devastating Brampton right now. Countless people are getting sick and countless more are dying. We have a COVID-19 positivity rate of 22% and it's ravaging our community. Now, Brampton has been a COVID-19 hotspot since the beginning of this pandemic, but let's look at the Conservative government's track record for Brampton. When this pandemic first started, we weren't getting the testing support that we needed. We were then not given the COVID-19 resources we needed to fight this virus. Then we were not given, during the vaccine rollout, initially, not one single vaccine was located in Brampton. Thank you, Speaker, and I would vigorously disagree with what the member has just stated, because Brampton has been treated fairly throughout this pandemic, and recognizing now that Peel and Toronto are the hotspot areas, we have allocated more resources there for a long period of time. In fact, in the month of May alone, speaking forward, because we are going to be receiving many more doses of Pfizer, we will be allocating 432,960 doses of vaccine to Peel region, which will make Peel the public health unit with the second highest doses region per capita in the province. ओंटारियो ਦੀ ਫੋਰਡ ਸਰਕਾਰ ਵੱਲੋਂ ਪੇਡ ਸਿਕ ਲੀਵ ਪ੍ਰੋਗਰਾਮ ਲਿਆਉਣ ਦੀ ਥਾਂ ਫੈਡਰਲ ਸਰਕਾਰ ਨੂੰ ਇਹ ਆਖਿਆ ਗਿਆ ਹੈ ਕਿ ਫੈਡਰਲ ਪੇਡ ਸਿਕ ਡੇ ਪੇਮੈਂਟ $500 ਦੀ ਥਾਂ $1,000 ਹਰ ਹਫ਼ਤੇ ਕੀਤੀ ਜਾਏ। ਇਸ ਨੂੰ ਫੈਡਰਲ ਸਰਕਾਰ ਨੇ ਰੱਦ ਕਰ ਦਿੱਤਾ ਹੈ ਅਤੇ ਸੁਝਾਅ ਦਿੱਤਾ ਹੈ ਕਿ ਇਸ ਤਰ੍ਹਾਂ ਦੇ ਫੈਸਲੇ EMPLOYEES ਨੂੰ ਸ਼ਾਮਲ ਕੀਤਾ ਜਾਣਾ ਜ਼ਰੂਰੀ ਹੈ।
ਪ੍ਰੋਵਿੰਸ ਦੇ ਲੇਬਰ ਮਿਨਿਸਟਰ ਮੌਂਟੀ ਮੈਕਨਹੌਟਨ ਨੇ ਵੱਖਰਾ ਪ੍ਰੋਗਰਾਮ ਲਿਆਉਣ ਤੋਂ ਇਨਕਾਰ ਕੀਤਾ ਹੈ ਤੇ ਆਖਿਆ ਹੈ ਕਿ ਮੌਜੂਦਾ ਫੈਡਰਲ ਪ੍ਰੋਗਰਾਮ ਵਿੱਚ ਵਾਧਾ ਕਰਕੇ ਜਲਦੀ ਸਹਾਇਤਾ ਦਿੱਤੀ ਜਾ ਸਕਦੀ ਹੈ। A sensible top-up that will ensure that workers get paid quickly. Ontario wants to double the federal program to $1,000 per week for 4 weeks, and Ontario would pay the entire cost of that. The reason why this is important is because the federal infrastructure is in place. Those checks are already going out, so it makes sense to really double that program and get money into the pockets of workers. We've been advocating to the federal government now for months, and to their credit, they have listened. We know in the beginning of the pandemic and last summer that checks were taking a long time to get to workers, but in the fall they improved it. Workers' payments are directly deposited in their bank accounts now between 3 and 5 days. Workers can now apply more than once to the federal program, and because of Ontario's advocacy, the federal program is now eligible for 4 weeks. So this is the final gap in the system to ensure that ਫੋਰਡ ਸਰਕਾਰ ਵੱਲੋਂ ਫੈਡਰਲ ਪੇਡ ਸਿਕ ਲੀਵ ਪੇਮੈਂਟ ਹਫ਼ਤੇ ਦੀ $500 ਦੀ ਥਾਂ $1,000 ਕਰਨ ਦੀ ਪੇਸ਼ਕਸ਼ ਕੀਤੀ ਗਈ ਹੈ, ਪਰ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਇਹ ਪ੍ਰਸਤਾਵ ਠੀਕ ਨਹੀਂ ਹੈ। ਉਧਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਮੁੱਦੇ ਉੱਤੇ ਆਖਿਆ ਹੈ ਕਿ ਇਸ ਤਰ੍ਹਾਂ ਦੇ ਫੈਸਲਿਆਂ ਵਿੱਚ EMPLOYEES ਨੂੰ ਸ਼ਾਮਲ ਕੀਤਾ ਜਾਣਾ ਜ਼ਰੂਰੀ ਹੈ। ਆਪਣਾ ਵੱਖਰਾ ਪ੍ਰੋਗਰਾਮ ਤਿਆਰ ਕਰਨ ਦੀ ਥਾਂ ਫੋਰਡ ਸਰਕਾਰ ਨੇ ਫੈਡਰਲ ਸਰਕਾਰ ਨੂੰ ਇਹ ਪੇਸ਼ਕਸ਼ ਕੀਤੀ ਹੈ ਕਿ ਹਫ਼ਤੇ ਦੇ $500 ਦੀ ਥਾਂ ਉਹ ਵਰਕਰਸ ਨੂੰ $1,000 ਦੇਗੀ ਅਤੇ ਪ੍ਰਤੀ ਵਰਕਰ $500 ਦਾ ਖਰਚਾ ਉਹ ਆਪ ਚੁੱਕੇਗੀ। ਓਨਟਾਰੀਓ ਦੇ ਲੇਬਰ ਮੰਤਰੀ ਮੌਂਟੀ ਮੈਕਨਹੌਟਨ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਕਿ ਪ੍ਰੋਵਿੰਸ ਪੇਡ ਸਿਕ ਲੀਵ ਸੰਬੰਧੀ ਕੋਈ ਕਾਨੂੰਨ ਨਹੀਂ ਲਿਆਏਗੀ। ਉਨ੍ਹਾਂ ਇਹ ਵੀ ਆਖਿਆ ਕਿ ਵਿੱਤ ਮੰਤਰੀ ਪੀਟਰ ਬੈਥਨਹਾਫੇ ਨੇ ਇਹ ਆਖ ਚੁੱਕੇ ਨੇ ਕਿ ਫੈਡਰਲ ਸਰਕਾਰ ਦੀ ਯੋਜਨਾ ਨੂੰ ਹੀ ਦੁੱਗਣਾ ਕਰਕੇ ਪ੍ਰੋਵਿੰਸ਼ੀਅਲ ਵਰਕਰਸ ਲਈ ਸਿਕ ਲੀਵ ਪੇਮੈਂਟ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਹੈ ਕਿ ਨਿਊ ਫਿਨਲੈਂਡ ਤੋਂ ਡਾਕਟਰ ਅਤੇ ਨਰਸਿਸ ਨੂੰ ਓਨਟਾਰੀਓ ਵਿੱਚ ਤਾਇਨਾਤ ਕੀਤਾ ਜਾ ਰਿਹਾ ਹੈ। ਉਨ੍ਹਾਂ ਦੱਸਿਆ ਕਿ ਕੈਨੇਡੀਅਨ ਆਰਮਡ ਫੋਰਸਿਸ ਦਾ ਦਸਤਾ ਪੀਅਰਸਨ 에ਅਰਪੋਰਟ ਰਾਹੀਂ ਪਹੁੰਚੇਗਾ। ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਹੈ ਕਿ ਫੈਡਰਲ ਸਰਕਾਰ ਇਨ੍ਹਾਂ ਵਰਕਰਸ ਦਾ ਖਰਚਾ ਚੁੱਕੇਗੀ। Today, the first deployment of nurses and doctors from Newfoundland and Labrador will also be arriving in Ontario for the GTA. They'll land this afternoon at Pearson aboard a Canadian Armed Forces airplane. Newfoundland and Labrador is already organizing a second team of healthcare workers who will rotate in to help. Our government is covering the costs of deploying these teams, and we're ready to do the same for any other province or territory that can also step in with support. Unfortunately, Ontario is far from the only place dealing with a spike in cases. Across Nova Scotia, and especially in the Halifax region, numbers have risen quickly, and the province requested help. So there too, we're sending support. We're deploying 60 Canadian Armed Forces members to testing centres in Nova Scotia. This will help stop the spread of the virus. For Albertans, too, we're standing ready. Over the weekend, the regional municipality of Wood Buffalo, which includes Fort McMurray, declared a state of emergency. Yesterday, Minister Haidu talked to Mayor Scott about the outbreak in the region and the situation on the ground. ਹਾਊਸ ਆਫ ਕਾਮਨਸ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਐਰਿਨ ਓਟੂਲ ਨੇ ਸੈਨਾ ਮੁਖੀ ਤੇ ਲੱਗੇ ਜਿਨਸੀ ਸ਼ੋਸ਼ਣ ਦੇ ਮਸਲੇ ਨੂੰ ਚੁੱਕਿਆ। ਉਨ੍ਹਾਂ ਕਿਹਾ ਕਿ ਕੌਮੀ ਰੱਖਿਆ ਮੰਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਦੇ ਦਫ਼ਤਰੀ ਸਟਾਫ ਤੱਕ ਸਾਰੇ 2018 ਵਿੱਚ ਹੋਏ ਇਸ ਜਿਨਸੀ ਸ਼ੋਸ਼ਣ ਤੋਂ ਜਾਣੂ ਨੇ। ਕੀ ਪ੍ਰਧਾਨ ਮੰਤਰੀ ਸੈਨਾ ਵਿੱਚ ਲੱਗੇ ਇਹਨਾਂ ਜਿਨਸੀ ਸ਼ੋਸ਼ਣ ਤੋਂ ਦੋਸ਼ਾਂ ਤੋਂ ਜਾਣੂ ਨੇ, ਜਿਸ ਦਾ ਜਵਾਬ ਪ੍ਰਧਾਨ ਮੰਤਰੀ ਨੇ ਸਦਨ ਵਿੱਚ ਦਿੱਤਾ ਹੈ। Minister of National Defence was aware of sexual misconduct allegations against General Advance in 2018. The clerk of the Privy Council was aware. The senior advisor, Mr. Marquez, to the Prime Minister was aware. The Chief of Staff to the Prime Minister was aware in 2018. Mr. Speaker, was the Prime Minister aware of sexual misconduct allegations in 2018? Honourable Prime Minister. Mr. Speaker, what the Leader of the Opposition is putting forward is simply untrue. While there was awareness that there was a complaint against General Vance, there was no awareness that it was in fact a Me Too complaint of a sexual nature. These are issues that we have continued to work on seriously as a government. And I need to highlight that the Leader of the Official Opposition had heard a rumour of misconduct back in 2015, told his staff, who then told PMO, and they told the Privy Council office. It is the exact same process that played out in 2015 under the previous Conservative government as played out
out in our government. But we, Mr. Speaker, have taken far more actions to change the culture for the better of our military. ਵਿਰੋਧੀ ਧਿਰ ਦੇ ਲੀਡਰ ਐਰੀਨੋ ਟੂਲ ਵੱਲੋਂ ਮੰਗ ਕੀਤੀ ਗਈ ਹੈ ਕਿ ਸਰਕਾਰ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਨਾਲ ਮਿਲ ਕੇ ਕੰਮ ਕਰੇ ਅਤੇ ਖਾਸ ਕਰ ਐਡਮਿਨਿਸਟ੍ਰੇਸ਼ਨ ਪੱਧਰ ਤੇ ਇਹ ਬਹੁਤ ਜ਼ਰੂਰੀ ਨੇ। ਉਹਨਾਂ ਇਸ ਮੌਕੇ ਸਰਕਾਰ ਦੇ ਕੰਮਕਾਜ ਤੇ ਵੀ ਸਵਾਲ ਚੁੱਕੇ ਨੇ, ਜਿਨ੍ਹਾਂ ਆਖਿਆ ਕਿ ਕੈਨੇਡੀਅਨਾਂ ਨੇ ਜਨਰਲ ਵੇਜ ਦੇ ਕੇਸ ਵਿੱਚ ਮੁੜ ਦੇਖ ਲਿਆ ਕਿ ਸਰਕਾਰ ਪਾਰਦਰਸ਼ੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ। As you know, Ian, we've always tried to work with the government to get supports to Canadians, both individually and businesses. We expect the government to try and work with the provinces to get that support out, particularly if there's the ability to coordinate the administration of that support. We've heard a lot of rhetoric from the Prime Minister over the last year about we're all in this together. How can he work with provinces like Ontario to deliver that important support? Well, as I said before, the question was about proportional representation. And of course, Mr. Trudeau, like many things, promised the sun, the moon, and the stars to win in 2015 and has slowly been breaking literally every promise. I've never supported proportional representation because it actually can lead to more division in a big and diverse country like ours. Some people look to Australia, a similar parliamentary democracy with their approach with respect to mandatory voting. It comes up occasionally, so we're in listening mode. We haven't announced any policy whatsoever, but one thing I do talk about a lot. ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਜੌਨ ਹੋਰਗਨ ਨੇ ਪ੍ਰੋਵਿੰਸ ਦੀ ਆਰਥਿਕ ਸੁਧਾਰ ਲਈ $500 ਬਿਲੀਅਨ ਦੇ ਰਣਨੀਤਿਕ ਫੰਡ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਮਹਾਮਾਰੀ ਦੇ ਦੌਰ ਦੌਰਾਨ ਪ੍ਰੋਵਿੰਸ ਨੂੰ ਆਰਥਿਕ ਵਿਕਾਸ ਤੇ ਹੁੰਗਾਰਾ ਦੇਣ ਲਈ ਬਿਜ਼ਨਸ ਅਤੇ ਮਾਰਕੀਟ ਪਲੇਸ ਵੈਲਿਊ ਨੂੰ ਉੱਚਾ ਚੁੱਕਣ ਲਈ ਇਸ ਫੰਡ ਦਾ ਐਲਾਨ ਕੀਤਾ ਗਿਆ ਹੈ। And it's a real honor to be here today with our guests to talk about a transformative program that we've been developing here in British Columbia over the past number of months. As Ravi said, of course, we've been focused on the pandemic for the past 14 months, filling gaps in the marketplace, making sure that we're supporting businesses, people, and communities wherever the opportunity presents itself, working collaboratively with other orders of government, working with the private sector to make sure we get the mix right to address the challenges that have been created by COVID-19. But we've also been looking beyond the pandemic. What do we do next? Where does British Columbia go? And today's announcement is the first step in that direction. Today, Minister Callon introduced legislation to support the creation of NBC, a new strategic investment fund that will be focused on anchoring our tech sector, life sciences, green tech, and other industry innovators who are looking for capital to either scale up or to anchor here in British Columbia. ਬਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ ਨੇ ਵੂਮਨ ਐਂਡ ਚਾਈਲਡ ਕੇਅਰ ਬਾਰੇ ਗੱਲਬਾਤ ਕਰਦੇ ਕਿਹਾ ਕਿ ਮਹਾਮਾਰੀ ਨੇ ਔਰਤਾਂ ਦੀ ਜ਼ਿੰਦਗੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਸੋਨੀਆ ਸਿੱਧੂ ਨੇ ਔਰਤਾਂ ਲਈ ਵੀ ਆਰਥਿਕ ਸਹਾਇਤਾ ਦੀ ਗੱਲ ਕਹੀ ਤੇ ਫੈਡਰਲ ਸਰਕਾਰ ਦੇ ਬਜਟ 2021 ਵਿੱਚ ਵੀ ਔਰਤਾਂ ਦੀ ਰਣਨੀਤਿਕ ਸਹਾਇਤਾ ਦਾ ਜ਼ਿਕਰ ਕੀਤਾ। You have raised an important point on access to childcare. One of the long-term consequences to establishing a national early learning and childcare system. As proposed in this budget 2021, is opportunity for more women to take full-time career as opposed to part-time work in addition to looking after children. How do you believe this will impact on women's career once this system is implemented? This is an excellent step taken. I really appreciate that. And in fact, I think heart of hearts, we all have been looking forward to it, especially the immigrant single mothers. It was really, really important, as I mentioned earlier in my presentation as well, that when an immigrant starts their life in Canada, they look for job, any job. ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਆਇਨ ਰੈਕਨ ਨੇ ਐਲਾਨ ਕੀਤਾ ਕਿ ਪ੍ਰੋਵਿੰਸ ਅੰਦਰ ਨਿਰੰਤਰ ਕੋਵਿਡ-19 ਦੇ ਕੇਸਾਂ ਵਿੱਚ ਵਾਧੇ ਦੇ ਮੱਦੇਨਜ਼ਰ 12 ਮਈ ਤੱਕ ਲਾਕਡਾਊਨ ਲਗਾਇਆ ਜਾ ਰਿਹਾ ਹੈ। ਇਹਨਾਂ ਪਾਬੰਦੀਆਂ ਦੇ ਘੇਰੇ ਵਿਚਕਾਰ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਬੰਦ ਰਹਿਣਗੇ ਅਤੇ ਪਬਲਿਕ ਗੈਦਰਿੰਗ ਅਤੇ ਗੈਰ ਜ਼ਰੂਰੀ ਸੇਵਾਵਾਂ ਵੀ ਬੰਦ ਰਹਿਣਗੀਆਂ। 96 cases of COVID, with the majority, 90 of them being in the Halifax regional municipality. COVID and its variants are on the move and spreading fast throughout the province, faster than ever before in this province. We have lockdown in Halifax and surrounding communities, including schools, but our numbers continue to climb. While the majority of cases are in the central zone, we're beginning to see a concerning trend in the Cape Breton regional municipality. The case numbers aren't nearly as high, but we're starting to see a steady climb, and we're increasingly concerned about spread in the CBRN. COVID is in every region of our province, and it doesn't seem to want to slow down.
That's why we have to. Effective 8 a.m. tomorrow for the next 2 weeks, we are announcing a province-wide shutdown. All schools, public and private, closed. All indoor non-essential services, including shopping malls, retail, and personal care outlets, restaurants and bars, closed to the public except for curbside pickup or takeout. ਇੰਗਲੈਂਡ ਦੀ ਸ਼ਹਿਜ਼ਾਦੀ ਐਨੀ ਨੇ ਨਾਰਥ ਹੈਟਨ ਦੇ ਨਵੇਂ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਦਾ ਉਦਘਾਟਨ ਕੀਤਾ। ਇਸ ਵਿੱਚ ਇੱਕ ਕਮਿਊਨਿਟੀ ਸੈਂਟਰ ਤੇ ਯੂਥ ਕਲੱਬ ਵੀ ਹੈ। ਨਵੇਂ ਗੁਰੂ ਘਰ ਦੇ ਉਦਘਾਟਨ ਤੋਂ ਬਾਅਦ ਸਥਾਨਕ ਸਿੱਖ ਸੰਗਤ ਢਾਡੀ ਖੁਸ਼ ਨਜ਼ਰ ਆਈ। ਸਥਾਨਕ ਮੀਡੀਆ ਨੇ ਵੀ ਇਸ ਉਦਘਾਟਨ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤਾ। ਸ਼ਾਹੀ ਸ਼ਹਿਜ਼ਾਦੀ ਨੇ ਬਹੁਤ ਦਿਲਚਸਪੀ ਨਾਲ ਗੁਰਦੁਆਰਾ ਸਾਹਿਬ ਨੂੰ ਵੇਖਿਆ ਅਤੇ ਇਸ ਮੌਕੇ ਉਹਨਾਂ ਬਹੁਤ ਸਾਰੇ ਸਿੱਖ ਨੁਮਾਇੰਦਿਆਂ ਨਾਲ ਗੱਲਬਾਤ ਵੀ ਕੀਤੀ। ਇਸ ਗੁਰੂ ਘਰ ਵਿੱਚ ਬੇਕਰਿਆਂ ਲਈ ਅਟੁੱਟ ਲੰਗਰ ਵਰਤੇਗਾ। ਪ੍ਰਿੰਸੈਸ ਐਨੇ ਨੇ ਲੰਗਰ ਹਾਲ ਨੂੰ ਵੀ ਬਹੁਤ ਗਹੁ ਨਾਲ ਵਾਚਿਆ। ਉਹਨਾਂ ਨੇ ਉਹਨਾਂ ਵਲੰਟੀਅਰਸ ਨਾਲ ਵੀ ਮੁਲਾਕਾਤ ਕੀਤੀ ਜੋ ਇੱਥੇ ਖਾਣਾ ਤਿਆਰ ਕਰਨਗੇ। ਸ਼ਹਿਜ਼ਾਦੀ ਐਨੀ ਨੇ ਫੂਡ ਬੈਂਕ ਦੇ ਵਲੰਟੀਅਰਾਂ, ਅਜਾਇਬ ਘਰ ਦੇ ਵਲੰਟੀਅਰਾਂ ਅਤੇ ਕਮਿਊਨਿਟੀ ਸੈਂਟਰ ਤੇ ਯੂਥ ਕਲੱਬ ਮੈਨੇਜਮੈਂਟ ਕਮੇਟੀ ਦੇ ਪ੍ਰਤੀਨਿਧਾਂ ਨਾਲ ਮੁਲਾਕਾਤ ਵੀ ਕੀਤੀ। ਡਾਕਟਰ ਸਰਬਜੀਤ ਕੌਰ ਸੋਲ ਨੂੰ ਪੰਜਾਬ ਸਾਹਿਤ ਅਕੈਡਮੀ ਦੇ ਪ੍ਰਧਾਨ ਬਣਨ ਤੇ ਅਜੈਬ ਸਿੰਘ ਚੱਠਾ, ਚੇਅਰਮੈਨ ਜਗਤ ਪੰਜਾਬੀ ਸਭਾ ਵੱਲੋਂ ਵਧਾਈ ਦਿੱਤੀ ਗਈ ਹੈ। ਡਾਕਟਰ ਸਰਬਜੀਤ ਕੌਰ ਸੋਲ ਜੀ ਦੂਸਰੀ ਵਾਰ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਨਿਯੁਕਤ ਹੋਏ ਨੇ। ਡਾਕਟਰ ਸੋਲ ਨੇ ਆਪਣੇ ਪਿਛਲੇ ਕਾਲ ਸਮੇਂ ਵਿੱਚ ਪੰਜਾਬੀ ਸਾਹਿਤ ਅਕਾਦਮੀ ਦੇ ਬਹੁਤ ਵੱਡੇ ਸਮਾਗਮ ਕੀਤੇ ਨੇ। ਉਮੀਦ ਹੈ ਕਿ ਡਾਕਟਰ ਸੋਲ ਆਪਣੇ ਅਗਲੇ ਕਾਲ ਸਮੇਂ ਵਿੱਚ ਵੀ ਪੰਜਾਬ ਸਾਹਿਤ ਅਕੈਡਮੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਡਾਕਟਰ ਸਰਬਜੀਤ ਕੌਰ ਦਾ ਦੁਨੀਆ ਦੇ 110 ਸਿਰਮੌਰ ਪੰਜਾਬੀ ਸੂਚੀ ਵਿੱਚ ਨਾਮ ਦਰਜ ਹੈ। ਡਾਕਟਰ ਸਰਬਜੀਤ ਕੌਰ ਸੋਲ ਪੰਜਾਬ ਭਾਰਤ ਦੀ ਉਹ ਪਹਿਲੀ ਔਰਤ ਹੈ ਜਿਸ ਨੇ ਆਪਣੇ ਬਲਬੂਤੇ ਤੇ ਵਰਲਡ ਪੰਜਾਬੀ ਕਾਨਫਰੰਸ ਕਰਵਾਈ। ਜਗਤ ਪੰਜਾਬੀ ਫੋਰਮ ਵੱਲੋਂ ਡਾਕਟਰ ਸਰਬਜੀਤ ਕੌਰ ਸੋਲ ਨੂੰ ਦੁਨੀਆ ਦੇ 52 ਪ੍ਰਭਾਵਸ਼ਾਲੀ ਵਿਅਕਤੀਆਂ ਦੀ ਸੂਚੀ ਵਿੱਚ ਦਰਜ ਕੀਤਾ ਗਿਆ ਸੀ ਅਤੇ HMB ਕਾਲਜ ਜਲੰਧਰ ਵਿੱਚ ਸਨਮਾਨਿਤ ਕੀਤਾ ਗਿਆ ਸੀ। ਪੰਜਾਬੀਅਤ ਦੀ ਚੜ੍ਹਦੀਕਲਾ ਲਈ ਡਾਕਟਰ ਸਰਬਜੀਤ ਕੌਰ ਸੋਲ ਕੋਲੋਂ ਵੱਡੀਆਂ ਉਮੀਦਾਂ ਨੇ। ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਡਾਕਟਰ ਸਰਬਜੀਤ ਕੌਰ ਸੋਲ ਜੀ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਨੇ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਚੜ੍ਹਦੀਕਲਾ ਟਾਈਮ TV ਤੇ। ਧੰਨਵਾਦ।